ਹੋਵੇ ਆਪਾਂ ਹੁਣ ਹੈਗੇ ਆ ਉਸ ਤਰਲ ਦੇ ਅੰਦਰ ਜਿਹੜੀ ਚੱਲਦੀ ਆ ਇੰਗਲੈਂਡ ਨੂੰ ਜਰਮਨ ਫਰਾਂਸ ਤੋਂ ਅਤੇ ਇਹ ਆ ਗਈ ਇੱਕ ਬੱਸ ਜਿਹਦੇ ਵਿੱਚ ਅਸੀਂ ਆਏ ਹਾਂ ਅਤੇ ਹੁਣ ਟ੍ਰੇਨ ਇਸ ਵੇਲੇ ਸਮੁੰਦਰ ਦੇ ਵਿੱਚ ਚੱਲਦੀ ਪਈ ਆ ਅਤੇ ਸੱਚੀ ਘੈਂਟ ਨਜ਼ਾਰਾ ਵੀ ਜੇ ਕਿਸੇ ਨੇ ਮਤਲਬ ਆਉਣਾ ਹੋਵੇ ਤਾਂ ਇਹ ਜੇ ਤੁਹਾਡੇ ਕੋਲ ਯੂਕੇ ਦਾ ਅਤੇ ਸ਼ੈਨਗਨ ਦਾ ਵੀਜ਼ਾ ਹੈਗਾ ਤੁਸੀਂ ਘੁੰਮਣ ਆਏ ਆ ਤਾਂ ਇਹ ਵਾਲਾ ਸਫ਼ਰ ਵੀ ਜ਼ਰੂਰ ਕਰਿਓ ਬੜਾ ਘੈਂਟ ਘੈਂਟ ਨਜ਼ਾਰਾ ਆਉਂਦਾ ਇਸ ਸਫ਼ਰ 'ਤੇ Going out of the coach and pass to passport control French side. You don't need to take anything, just take your passport with you. No one can stay in the coach. Thank you. ਲਗੇਜ ਵੀ ਚੈੱਕ ਹੋਊਗੇ ਅਤੇ ਪਾਸਪੋਰਟ ਵੀ ਚੈੱਕ ਹੋਊਗੇ ਆਈ ਥਿੰਕ ਬਾਕੀ ਦੇਖ ਦਿਓ ਕੀ ਹੁੰਦੇ ਆ ਅਤੇ ਇੱਥੋਂ ਮੈਂ ਵੀਡੀਓ ਕੱਟ ਕਰਦਾ ਬਾਅਦ 'ਚ ਤੁਹਾਨੂੰ ਦੱਸਦਾ ਕੀ ਬਣਦਾ ਇੱਥੇ ਇਹ ਫਰਾਂਸ ਦੀ ਪੁਲਿਸ ਆ ਫਰਾਂਸ ਦੀ ਇਮੀਗ੍ਰੇਸ਼ਨ ਹੈ ਹਾਲੇ ਪੁਲਿਸ ਵਾਲਿਆਂ ਨੇ ਚੜ੍ਹ ਕੇ ਪ੍ਰੋਪਰ ਅੰਦਰੋਂ ਬੱਸ ਵੀ ਚੈੱਕ ਕੀਤੀ ਆ ਕਿ ਅੰਦਰ ਬੱਸ ਦੇ ਕੋਈ ਚੀਜ਼ਾਂ ਦੀ ਚੀਜ਼ ਤਾਂ ਨਹੀਂ ਹੈਗੀ ਜਾਂ ਅੰਦਰ ਬੱਸ ਦੇ ਕੋਈ ਰਹਿਤ ਨਹੀਂ ਗਿਆ ਹੈ ਨਾ ਅਤੇ ਇਹ ਹੁਣ ਕਿਉਂ ਲੱਗੀ ਆ ਇਹ ਆ ਛੋਟਾ ਜਿਹਾ ਰੂਮ ਜਿਹੜਾ ਆ ਇਹ ਸਾਰਾ ਇਹਦੇ ਅੰਦਰ ਸਿਕਿਉਰਿਟੀ ਆ ਇਹਦੇ ਅੰਦਰ ਹੀ ਉੱਥੋਂ ਉੱਧਰੋਂ ਐਂਟਰ ਕੀਤਾ ਇੱਧਰ ਬਾਹਰ ਕੱਢ ਦਿੱਤਾ ਅਤੇ ਹੁਣ ਬੈਗ ਫਿਰ ਇਹਦੇ ਬੱਸ ਦੇ ਵਿੱਚ ਰੱਖ ਉਹਨੇ ਆ ਅਤੇ ਅੰਦਰ ਪਾਸਪੋਰਟ ਸਟੈਂਪ ਹੋ ਕੇ ਅਤੇ ਹੁਣ ਅਸੀਂ ਦੁਬਾਰਾ ਫਿਰ ਬੱਸ ਦੇ ਵਿੱਚ ਚੜ੍ਹਾਂਗੇ ਸਾਰਿਆਂ ਦੀ ਇਮੀਗ੍ਰੇਸ਼ਨ ਹੋ ਗਈ ਆ ਅਤੇ ਸਾਰਿਆਂ ਦਾ ਬੈਗ ਚੈੱਕ ਇਨ ਹੋ ਗਿਆ ਅਤੇ ਹੁਣ ਦੁਬਾਰਾ ਜੀ ਅਸੀਂ ਚੱਲੇ ਹਾਂ ਬੱਸ ਦੇ ਵਿੱਚ ਅੱਗ ਲਾ ਕੇ ਚੱਲੇ ਲਓ ਜੀ ਹੁਣ 15 ਮਿੰਟਾਂ ਬਾਅਦ ਹੀ ਫਿਰ ਦੁਬਾਰਾ ਹੁਣ ਯੂਕੇ ਵਾਲੀ ਇਮੀਗ੍ਰੇਸ਼ਨ ਹੋਣ ਲੱਗੀ ਇਸ ਵਾਰੀ ਉਹ ਕਹਿੰਦਾ ਲਗੇਜ ਆਪਣੇ ਕੱਢਣ ਦੀ ਲੋੜ ਨਹੀਂ ਆ ਸਿੱਧਾ ਆਪਣੇ ਪਾਸਪੋਰਟ ਲੈ ਕੇ ਅਤੇ ਤੁਸੀਂ ਯੂਕੇ ਬਾਰਡਰ ਕੋਲ ਜਾਓ ਯੂਕੇ ਬਾਰਡਰ ਕੱਢੋ ਲਓ ਜੀ ਯੂਕੇ ਵਾਲੀ ਇਮੀਗ੍ਰੇਸ਼ਨ ਵੀ ਉਹ ਜਿੱਥੇ ਬਾਈ ਖੜ੍ਹਾ ਉੱਥੋਂ ਐਂਟਰ ਹੋ ਗਏ ਇੱਥੇ ਬਾਹਰ ਨਿਕਲੇ ਆ ਅਤੇ ਪਾਸਪੋਰਟ ਹੋ ਗਿਆ ਸਟੈਂਪ ਅਤੇ ਹੁਣ ਆਹ ਖੜ੍ਹੀ ਆ ਦੁਬਾਰਾ ਬੱਸ ਅਤੇ ਮੂਹਰੇ ਹੁਣ ਜਾਊਗੀ ਇਹ ਟਨਲ ਦੇ ਵਿੱਚ ਯੂਰੋ ਟਨਲ ਦੇ ਵਿੱਚ ਸੱਚੀ ਵੈਸੇ ਆਹ ਜਿਹੜਾ ਟੂਰ ਆ ਫਲਾਈਟ ਨਾਲੋਂ ਸੋਹਣਾ ਆ ਜੇ ਕਿਸੇ ਨੇ ਐਕਸਪੀਰੀਅੰਸ ਕਰਨਾ ਹੋਵੇ ਜੇ ਕਿਸੇ ਨੇ ਮਤਲਬ ਵਧੀਆ ਚੀਜ਼ ਆ ਅਤੇ ਪੈਸੇ ਵੀ ਘੱਟ ਆ ਆਈ ਥਿੰਕ ਵਧੀਆ ਚੀਜ਼ ਆ ਹੋਰ ਫਿਰ ਭਾਅ ਜੀ ਕਿੱਦਾਂ ਹੈਂ ਫਿੱਟ ਹੋਰ ਕੀ ਕਿੱਥੋਂ ਪਾਕਿਸਤਾਨ ਤੋਂ ਕਿ ਪੰਜਾਬ ਤੋਂ ਪਾਕਿਸਤਾਨ ਤੋਂ ਪੰਜਾਬ ਇੱਕ ਹੀ ਹੈ ਹਾਂ ਨਹੀਂ ਨਹੀਂ ਇੰਡੀਆ ਵਾਲੇ ਤੋਂ ਕੋਈ ਦੂਜੇ ਤੋਂ ਇਹ ਪੁੱਛਣਾ ਸੀ ਚਲੋ ਪਾਕਿਸਤਾਨ ਸਹੀ ਆ ਪਾਕਿਸਤਾਨ ਸਹੀ ਆ ਸਹੀ ਆ ਤੁਹਾਡਾ ਯੂਟਿਊਬ ਹੈ ਯਾਰ ਹਾਂਜੀ ਹਾਂਜੀ ਆਪਣਾ ਫਿਰ ਦੱਸਿਓ ਨਾ ਨਹੀਂ ਨਹੀਂ ਜ਼ਰੂਰ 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 ਦੱਸਦੇ ਹਾਂ ਤੁਸੀਂ ਆ ਗਏ ਹੁਣ ਯੂਟਿਊਬ 'ਤੇ ਪਹੁੰਚ ਗਿਆ ਮੇਰੀ ਆਹ ਸਫ਼ਰ ਗੁੱਡ ਆ ਯਾਰ ਮੈਂ ਅੱਗੇ ਫਲਾਈਟ 'ਚ ਗਿਆ 2 ਵਾਰੀ ਯੂਰਪ ਨੂੰ 19 ਦੇ ਵਿੱਚ 17 ਦੇ ਵਿੱਚ ਪਰ ਆਹ ਸਫ਼ਰ ਮੈਨੂੰ ਲੱਗਦਾ ਜ਼ਿਆਦਾ ਵਧੀਆ ਹੈ ਲੇਕਿਨ ਟਰੈਵਲ 6-7 ਘੰਟੇ ਲੱਗ ਜਾਂਦੇ ਟਾਈਮ ਤਾਂ ਲੱਗਦਾ ਆ ਪਰ ਹੁਣ ਉੱਦਾਂ ਪਰ ਇੱਦਾਂ ਹੈ ਕਿ ਬੱਸ ਦੇ ਵਿੱਚ ਵੀ ਔਖਾ ਨਹੀਂ ਲੱਗਦਾ ਇੱਦਾਂ ਨਹੀਂ ਲੱਗਦਾ ਹੈਗਾ ਕਿ ਥੱਕਦਾ ਨਹੀਂ ਹੈਗਾ ਬੰਦਾ ਸਫ਼ਰ ਤੁਸੀਂ ਸ਼ੁਰੂ ਕਰ ਦਿਓ ਪਹੁੰਚਣਾ ਤੇ ਹਾਂ ਫਿਰ ਪਹੁੰਚਣਾ ਤਾਂ ਹੈਗਾ ਹੀ ਹੈ ਪਹੁੰਚਣਾ ਤਾਂ ਹੈਗਾ ਹੀ ਹੈ ਨਜ਼ਾਰਾ ਆਇਆ ਵੈਸੇ ਵਧੀਆ ਹੈ ਬਾਕੀ ਹੁਣ ਆਹ ਵੀ ਫਸਟ ਟਾਈਮ ਦਾ ਐਕਸਪੀਰੀਅੰਸ ਹੈ ਮੇਰਾ ਜਿਹੜਾ ਹੁਣ ਟਨਲ ਦੇ ਵਿੱਚ ਜਾਣਾ ਸਾਰੀ ਚੈਕਿੰਗ ਹੋ ਗਈ ਹੈ ਉਹਨੇ ਰਿਸਟ ਦੀ ਮਤਲਬ ਬੱਸ ਸਹੀ ਹੈ ਦੂਜੇ ਸਾਈਡ ਤੇ ਨਹੀਂ ਬੱਸ ਟ੍ਰੇਨ 'ਚ ਲੈ ਕੇ ਜਾਊਗਾ ਜਾਂ ਦੂਜੇ ਫੈਰੀ 'ਚ ਲੈ ਕੇ ਜਾਊਗਾ ਨਹੀਂ ਨਹੀਂ ਟ੍ਰੇਨ ਵਿੱਚ ਟ੍ਰੇਨ ਦਾ ਖਤ ਹੈ ਓਕੇ ਤੋਂ ਟ੍ਰੇਨ ਤੇ ਜਾ ਕੇ ਓਕੇ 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 ਟ੍ਰੇਨ ਵਾਲਾ 1.5 ਘੰਟਾ ਲੱਗਦਾ ਇਹ 35 ਮਿੰਟ ਅੱਛਾ 35 ਮਿੰਟ 'ਚ ਆਪਾਂ ਉਧਰ ਜਿਸੇ ਸ਼ੁਰੂ ਚੜ੍ਹਨੇ ਹੋ ਜਾਣਾ ਸਹੀ ਹੈ ਸਹੀ ਹੈ ਸਹੀ ਹੈ ਮੈਨੂੰ ਸੀ ਕਿ ਫੈਰੀ 'ਚ ਜਾਊਗੀ ਤਾਂ ਆਲਾ ਦੇਖਦੇ ਚੱਲਾਂਗੇ ਸਹੀ ਆ ਮੈਨੂੰ ਕਿਸੇ ਨੇ ਕਿਹਾ ਨਾ ਕਿ ਫੈਰੀ 'ਚ ਜਾਂਦੀਆਂ ਇਹ ਟਨਲ
ਸਹੀ ਹੈ ਸਹੀ ਹੈ ਓਕੇ ਓਕੇ ਉਹ ਗੱਡੀਆਂ ਫੇ ਮੇਰੇ ਖਿਆਲ ਲੋਕਾਂ ਦੀਆਂ ਉਹ ਫੈਰੀ ਚ ਜਾਂਦੀਆਂ ਹਾਂ ਸਹੀ ਹੈ ਸਸਤਾ ਵੀ ਪੈਂਦਾ ਸਹੀ ਹੈ ਭਾਜੀ ਉਹ ਦੇਖੋ ਗੋਰਾ ਮੋਟਰਸਾਈਕਲ ਤੇ ਇਹ ਵੀ ਇਮੀਗ੍ਰੇਸ਼ਨ ਕ੍ਰਾਸ ਕਰਕੇ ਇੱਥੇ ਆਏ ਆ ਤੇ ਆ ਸਾਰੇ ਇਹਨਾਂ ਦੇ ਵੀ ਕਿਸੇ ਆ ਗੱਡੀ ਵਾਲਿਆਂ ਦਾ ਵੀ ਕਿਸੇ ਦਾ ਕੋਈ ਪੰਗਾ ਪਿਆ ਤੇ ਸਾਡੀ ਬੱਸ ਦੇ ਵਿੱਚ ਵੀ ਇੱਕ ਪੈਸੰਜਰ ਦਾ ਕੋਈ ਪੰਗਾ ਪੈ ਗਿਆ ਪਾਸਪੋਰਟ ਦਾ ਤੇ ਇਸ ਕਰਕੇ ਸਾਨੂੰ ਹੁਣ ਇੱਥੇ ਵੇਟ ਕਰਨੀ ਪੈ ਰਹੀ ਹੈ ਨਹੀਂ ਤਾਂ ਆਪਾਂ ਨਿਕਲ ਜਾਣਾ ਸੀਗਾ ਤੇ 2:40 ਤੇ ਫੜ ਲੈਣੀ ਸੀ ਟ੍ਰੇਨ ਹੁਣ ਮੈਨੂੰ ਲੱਗਦਾ 4:50 ਵਾਲੀ ਫੜਨੀ ਪੈਣੀ ਆ ਓਹੋ ਪਤਾ ਨਹੀਂ ਉਹਦੇ ਪਾਸਪੋਰਟ ਦਾ ਕੀ ਰੌਲਾ ਹੈ मतलब पर परसन तो 600 लेने पर परसन नहीं मेरा वीर मेरा बस का जिंदे अंदर 20 बंदे बैठे हैं हां 600 डेली का लेना 20 ਦੇ 20 ਬੈਠੇ ਰਹਿਣ अच्छा 30 ਪਾਉਂਡ ਪਰ ਬੰਦਾ ਹੈ ਠੀਕ ਆ ਉਹਨਾਂ ਨੂੰ 30 ਪਾਉਂਡ ਪੈਂਦੇ ਪਰ ਮੈਂ 600 ਲੈਣਾ ਆਪਣਾ ਨਹੀਂ ਤੁਹਾਡਾ ਡੇਲੀ ਚੱਕਰ ਚੱਲਦਾ ਡੇਲੀ ਉਹ ਨੰਬਰ ਲੈਣੇ ਭਾਈ ਦਾ ਯਾਰ ਡਾਊਨ ਅਪ ਤੁਸੀਂ ਜਾਂਦੇ ਹੋ ਹਾਂ ਪਰ ਬੰਦੇ ਕਿਹੜੀ ਜਾਂਦਾ ਅਪ ਡਾਊਨ ਕਰਦਾ ਮੈਂ ਡੇਲੀ अच्छा ਤਾਂ ਸਵੇਰੇ ਆਉਂਦੇ ਲੋਕ ਹਾਂ ਹਾਂ ਕਾਸ ਆ ਕੇ ਰਾਤ ਰਹੇ ਚੌਕਲੇਟ ਵਗੈਰਾ ਰਾਤ ਨੂੰ ਤੁਹਾਡੀ ਬਲੌਗ ਹੀ ਸਹੀ ਬਸ ਨਾ ਡੇਲੀ ਘੁੰਮੇ ਆ ਚਲੇ ਗਏ ਸਹੀ ਆ ਠੀਕ ਹੈ ਭਾਜੀ ਓਕੇ ਜੀ ਓਕੇ ਓਕੇ ਸਤਿ ਸ਼੍ਰੀ ਅਕਾਲ ਜਗਾ ਭਾਜੀ ਫਿਰ ਪੰਜਾਬ ਤੋਂ ਕੋਈ ਪੰਜਾਬ ਤੋਂ ਮੈਂ ਪਟਿਆਲੇ ਤੋਂ ਪਟਿਆਲੇ ਤੋਂ ਠੀਕ ਹੈ ਭਾਜੀ ਓਕੇ ਸਤਿ ਸ਼੍ਰੀ ਅਕਾਲ ਜੀ ਸਹੀ ਹੈ ਭਾਜੀ ਕੋਈ ਨਹੀਂ ਫਿਰ ਅਗਲੀ ਵਾਰੀ ਕਲੀਨਰ ਬਣਨਾ ਹੋਊਗਾ ਮੈਂ ਕਲੀਨਰ ਬਣ ਕੇ ਆਉਂਗਾ ਤੁਹਾਨੂੰ ਠੀਕ ਹੈ ਭਾਜੀ ਓਕੇ ਕਿਹੜੇ ਪਿੰਡੋਂ ਕਿਧਰੋਂ ਮੈਂ ਭਾਜੀ ਜ਼ਿਲ੍ਹਾ ਹੁਸ਼ਿਆਰਪੁਰ ਜੀ ਹੁਸ਼ਿਆਰਪੁਰ ਹਾਂ ਜੀ ਠੀਕ ਹੈ ਮੇਰਾ ਵੀ ਜੋਗੜ ਤੋਂ ਵੱਡੀ ਮੈਣੀ ਦਾ ਅੱਛਾ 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 ਵੱਡੀ ਮੈਣੀ ਵੱਡੀ ਮੈਣੀ ਹੁਸ਼ਿਆਰਪੁਰ ਮੈਣੀ ਵੱਡੀ ਅੱਛਾ ਅੱਛਾ ਮੈਣੀ ਠੀਕ ਹੈ ਠੀਕ ਹੈ ਓਕੇ ਭਾਜੀ ਥੈਂਕ ਯੂ ਚੰਗਾ ਲੱਗਾ ਗੱਲ ਕਰਕੇ ਸੇਫ ਸੇ ਜੀ आ सामने ट्रेन दिसदी है थले जिदे विच गड्डियां जानियां है आ देखो आ ट्रेन खड़ी है उहदे ए आ जी ट्रेन जिहड़ी समुंदर दे विच चलदी है ट्रेन दी उधर सामने है ते एक साइड आ रहेगी इधर वो जा रही थी उधर बैच वो गई बस गई हो राइट ते मोरे शॉट लेना थी यार उठ उठ के जाके बनानी थी राइट ना होएगी ट्रेन की पटरी के उपर
ਅੱਗੇ ਆ ਗਿਆ ਮੇਰੇ ਖਿਆਲ ਅੱਗੇ ਵਾਲੀ ਡੋਰ ਵੀ ਓਪਨ ਹੋ ਗਈ ਨਾ ਉਹ ਤੇ ਅੱਗੇ ਆਉਂਦੇ ਆ ਮੁੰਡੇ ਲਓ ਜੀ ਹੁਣ ਟ੍ਰੇਨ ਚੱਲ ਪਈ ਆ ਤੇ ਅਸੀਂ ਟਨਲ ਦੇ ਵਿੱਚ ਜਾਣੀ ਕਿ ਹੁਣ ਥੋੜ੍ਹੀ ਦੇਰ ਤਾਈਂ ਸਮੁੰਦਰ ਦੇ ਵਿੱਚ ਜਾਣ ਵਾਲੇ ਹੀ ਆ ਆਹ ਖੜੀ ਬੱਸ ਜੀ ਤੇ ਆਹ ਪਾਕਿਸਤਾਨੀ ਭਰਾ ਵਧੀਆ ਨਹੀਂ ਯਾਰ ਯਾਰ ਹੈਂ ਚੰਗਾ ਹੁਣ ਆਪਾਂ ਟਨਲ ਦੇ ਅੰਦਰ ਜਾਣ ਵਾਲੇ ਹਾਂ ਅਤੇ ਟ੍ਰੇਨ ਚੱਲੂਗੀ ਸਮੁੰਦਰ ਦੇ ਅੰਦਰ ਹੁਣ ਕਹਿ ਯਾਰ ਚੌਥਾ ਗੇਟ ਲਾ ਲਾ ਇਹਦਾ ਹੁਣ ਕਹਿ ਚੌਥਾ ਗੇਟ ਲਾ ਲਾ ਇਹਦਾ ਆ ਗਿਆ ਲੋ ਜੀ ਹੁਣ ਆਪਾਂ ਹੈਗੇ ਜੀ ਸਮੁੰਦਰ ਦੇ ਅੰਦਰ ਹੁਣ ਹਨੇਰਾ ਹੋ ਗਿਆ ਹੁਣ ਟਨਲ 'ਚ ਕੋਈ ਲਾਈਟ ਵੀ ਨਹੀਂ ਹੈ ਨਾ ਆਪਾਂ ਹੁਣ ਹੈਗੇ ਆ ਉਸ ਟਨਲ ਦੇ ਅੰਦਰ ਜਿਹੜੀ ਚੱਲਦੀ ਆ ਇੰਗਲੈਂਡ ਨੂੰ ਜਰਮਨ ਫਰਾਂਸ ਤੋਂ ਅਤੇ ਇਹ ਹੈਗੀ ਨੈਕਸਟ ਬੱਸ ਜਿਹਦੇ ਵਿੱਚ ਅਸੀਂ ਆਏ ਹਾਂ ਅਤੇ ਹੁਣ ਟ੍ਰੇਨ ਇਸ ਵੇਲੇ ਸਮੁੰਦਰ ਦੇ ਵਿੱਚ ਚੱਲਦੀ ਪਈ ਆ ਅਤੇ ਸੱਚੀ ਘੈਂਟ ਨਜ਼ਾਰਾ ਵੀ ਜੇ ਕਿਸੇ ਨੇ ਮਤਲਬ ਆਉਣਾ ਹੋਵੇ ਤਾਂ ਜੇ ਤੁਹਾਡੇ ਕੋਲ ਯੂਕੇ ਦਾ ਅਤੇ ਸ਼ੈਨਗਨ ਦਾ ਵੀਜ਼ਾ ਹੈਗਾ ਤੁਸੀਂ ਘੁੰਮਣ ਆਏ ਆ ਤਾਂ ਇਹ ਵਾਲਾ ਸਫ਼ਰ ਵੀ ਜ਼ਰੂਰ ਕਰਿਓ ਬੜਾ ਘੈਂਟ ਘੈਂਟ ਨਜ਼ਾਰਾ ਆਉਂਦਾ ਇਸ ਸਫ਼ਰ 'ਤੇ ਗੱਡੀਆਂ ਨਹੀਂ ਕੋਚਾਂ ਹੀ ਲੱਗਦੀਆਂ ਮੈਨੂੰ ਇਹਦੇ ਜ਼ਿਆਦਾ ਉਹ ਪਿੱਛੇ ਆ ਗੱਡੀਆਂ ਵਾਲਾ ਲੱਗਦਾ ਚੱਲ ਗੱਡੀਆਂ ਤੱਕ ਜਾ ਕੇ ਆਈਏ ਉੱਥੋਂ ਪਾਣੀ ਆਊਗਾ ਇੱਥੋਂ ਹੀ ਪਾਣੀ ਆਊਗਾ ਜੇ ਬੰਦਾ ਇੱਥੇ ਗੱਬੇ ਪਾ ਜਵੇ ਪਿਆ ਆ ਲਓ ਜੀ ਇਹ ਸਾਰੇ ਗੋਰੇ ਬੈਠੇ ਆ ਜਿਹੜੇ ਯੂਰਪ ਤੋਂ ਆਏ ਆ ਟਨਲ ਦੇ ਅੰਦਰ ਗੱਡੀਆਂ ਗੋਰੇ ਤੇ ਟ੍ਰੇਨ ਚੱਲਦੀ ਪਈ ਆ ਸਮੁੰਦਰ ਦੇ ਵਿੱਚ ਭਾਜੀ ਵੀ ਟੱਕਰ ਗਿਆ ਭਾਜੀ ਸੌਂ ਗਿਆ
ਆਜੀ ਹੁਣੀ ਸੌਂ ਗਿਆ ਮੈਂ ਤਾਂ ਕਿਹਾ ਲੈ ਲਓ ਆਪਾਂ ਤੁਹਾਨੂੰ ਫੇਰ ਲੱਭ ਲਿਆ ਸਹੀ ਗੱਲ ਹੈ ਸਹੀ ਗੱਲ ਹਾਂ ਕੀ ਹੋਇਆ ਜੀ ਅੱਛਾ ਬਾਈ ਤੇਰਾ ਤਾਂ ਫਿਰ ਰੋਜ਼ ਦਾ ਯਾਰ ਤੂੰ ਤਾਂ ਸਮੁੰਦਰ ਦੇ ਵਿੱਚ ਸਫ਼ਰ ਕਰਨ ਦਾ ਤੈਨੂੰ ਤਾਂ ਰੋਜ਼ ਮੌਕਾ ਮਿਲਦਾ ਹਨਾ ਠੀਕ ਆ ਗੱਡੀ ਵੀ ਦੇਖੀ ਤੁਹਾਡੀ ਵਾਓ ਸਹੀ ਆ ਅੰਦਰ ਪਿੱਛੇ ਉਹਨਾਂ ਨੇ ਕੈਮਰੇ ਤੋਂ ਦੂਜਾ ਕਰ ਦਿੱਤਾ ਓਕੇ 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 ਯਾ ਯਾ ਓਕੇ ਬਾਜੀ ਹੋਰ ਲਾਪਾ ਸੀ ਰੌਲਾ ਪਾ ਹੁਣ ਜਾਣਾ ਹੋਰ ਪਿੱਛੇ ਲੈ ਬਈ ਜੇ ਮੈਂ ਇਕੱਲਾ ਹੁੰਦਾ ਮੇਰੇ ਤੋਂ ਨਹੀਂ ਇਹ ਟ੍ਰੇਨ ਦੇ ਅੰਦਰ ਇੰਨਾ ਘੁੰਮਾਉਣਾ ਸੀ ਜਿੰਨਾ ਭਰਾ ਨੇ ਘੁਮਾ ਦਿੱਤਾ ਹਾਂ ਯਾ ਸਹੀ ਹੈ ਜੀ ਨਹੀਂ ਬਾਈ ਲਓ ਜੀ ਆਪਾਂ ਇੱਕ ਜਾ ਰਹੀ ਹੈ ਉੱਥੇ ਹਾਂ ਇੱਕ ਉਹ ਪਰਲੇ ਪਾਸੇ ਅੰਦਰ ਵਿੱਚ ਜਾ ਰਹੀ ਹੈ ਟਨਲ ਦੇ ਹਾਂ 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 ਤੇ ਆਪਾਂ ਆ ਗਏ ਹਾਂ ਬਾਹਰ ਇੰਗਲੈਂਡ ਵਾਲੇ ਪਾਸੇ ਯਾਰ ਆਪਾਂ ਨੂੰ ਪਤਾ ਦੇਖ ਲੈ ਆਪਾਂ ਨੂੰ ਪਤਾ ਵੀ ਨਹੀਂ ਲੱਗਾ ਅੱਧਾ ਘੰਟਾ ਸਮੁੰਦਰ ਦੇ ਥੱਲੇ ਰਹਿ ਕੇ ਆ ਗਿਆ ਟਰਾਲੇ ਵੀ ਚਲ ਜਾਂਦੇ ਉਹ ਦੇਖੋ ਲੋਕ ਲੱਗ ਜਾਣੇ ਹੈ ਨਾ ਟਰਾਲਿਆਂ ਦੇ ਉਹਦੇ ਆਲੇ ਦੁਆਲੇ ਬਸ ਸਹੀ ਆ ਪੂਰਾ ਯੂਰਪ ਦਾ ਬਿਜ਼ਨਸ ਹੀ ਇਹਦੇ ਥਰੂ ਚੱਲਦਾ ਫਿਰ ਇਹਨਾਂ ਦਾ ਮੈਨੂੰ ਲੱਗਦਾ ਦੁਨੀਆਂ ਦਾ ਯੂਰਪ ਦਾ ਸਭ ਤੋਂ ਕਿਸੇ ਸਾਰਾ ਜਿਹੜਾ ਮੇਰੇ ਇੱਥੇ ਦਾ ਸਮਾਨ ਹੈ ਫਰੂਟ ਹੋ ਗਿਆ ਸਬਜ਼ੀ ਹੋ ਗਈ ਸਾਰੇ ਯੂਰਪ ਹੀ ਆਉਂਦੇ ਨੇ ਟਰਾਲਿਆਂ ਦੇ ਹੀ ਆਉਂਦੇ ਅੰਡੇ ਸਾਰਾ ਕੁਝ ਇੱਥੇ ਹੀ ਸਹੀ ਆ ਲਾਸਟ ਕੰਮ ਐਂਡ ਕਰ ਦਈਏ ਵੀਡੀਓ ਤਾਂ ਅਤੇ ਲਓ ਜੀ ਹੁਣ ਆਪਾਂ ਪਹੁੰਚ ਗਏ ਹਾਂ ਲੰਡਨ ਦੇ ਨਾਲ ਹੈਗਾ ਇਹ ਮੁੰਡਾ ਪਾਕਿਸਤਾਨੀ ਭਰਾ ਅਤੇ ਬਾਈ ਉਸਮਾਨ ਅਤੇ ਵੀਡੀਓ ਜ਼ਰੂਰ ਦੇਖੀ ਅਤੇ ਵੀਡੀਓ ਪਾਕਿਸਤਾਨ ਵੀ ਸਾਰਿਆਂ ਨੂੰ ਸੈਂਡ ਕਰਨੀ ਹੈ ਠੀਕ ਹੈ ਸਫ਼ਰ ਤੁਹਾਡਾ ਸਫ਼ਰ ਵਧੀਆ ਪਹੁੰਚਦੇ ਸੀ ਆਏ ਹਾਂ ਮੌਸਮ ਠੀਕ ਹੀ ਹੈ ਮੌਸਮ ਤਾਂ ਐਨ ਗੁੱਡ ਆ ਉੱਥੇ ਨਾਲੋਂ ਵਧੀਆ ਲੱਗਦਾ ਇੱਥੇ ਨਾ ਉੱਥੇ 35-40 ਹੋ ਰਿਹਾ ਨਹੀਂ ਨਹੀਂ ਉਹ ਯੂਰਪ ਨਾਲੋਂ ਮੈਂ ਗੱਲ ਕਰਦਾ ਇੱਥੇ ਥੋੜ੍ਹੀ ਜਿਹੀ ਗਰਮੀ ਹੈ ਇੱਥੇ ਠੰਡਾ ਹਾਂ ਅਤੇ ਲਓ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਅਤੇ ਜਦ ਤੱਕ ਤੁਸੀਂ ਦੇਖੋ ਬਾਹਰ ਲੰਡਨ ਦੇ ਨਜ਼ਾਰੇ